अस्सलाम वालेकुम दोस्तों, उस्ताद चौधरी सुल्तान साहब शो करा रहे ने अपने वैशी नर दा, जिहड़ी कि पथरीली अख बहुत घट शिकारियों के कोल ने। बड़ा इन्हों का पुराना ब्रीडर नर है। तो अज इन दे ब्रीडर नर और मादियों का जिहड़े उस्ताद चौधरी सुल्तान साहब के फेवरेट ने। तो काफ़ी दोस्त कहिंदे ने कि यार ये हाई फ्लायर ने, लो फ्लायर ने। तो ब्रदर ये बिल्कुल प्योर छतरी वाले ने, टांगी वाले। तो अज इन्हों का जरा तुम शौक करा रहे हैं गरीब तो। उम्मीद है कि जोड़े दोस्त शिकारी हैं इस चीज़ को समझे। अस्सलाम वालेकुम दोस्तों, मैं थोड़ा वीर चौधरी आसफ प्रिंस अज मक्का सऊदी अरेबिया तो लाइव हाँ। तो अज साढ़े नाल जुड़े हुए हैं साढ़े गोबर शेर वीर शान ऑक्टोबा अमर वाला साहब। तो अज इतने की स्पैशलिटी है जी, एक जौं का पानी जूस मिलता है। तो वो कह रहे ने वीर अज थानू टेस्ट कराने। तो ये साढ़े शागिर्द खास अफजाल भाई कमाली वाले ने भी कहा कि आसफ भाई जो सऊदी जाना है तो ये जड़ा ना तुसी टेस्ट करना, अज टेस्ट करते हैं। तो नाले अपने वीर अमर वाला ना थानू मिलाते हैं, लव यू। आ रहे हैं जी साढ़े वीर अमर वाला साहब, की लैके आ रहे हैं? जूस केड़ा? मूसी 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 आ गया मूसी। ओ मैं क्या कुछ चीज ना ब्रदर, जूस ही जो भुख लगेगी फिर दसांगे। ये साढ़े यंगस्टर जी, साढ़े वीर बड़ी मुहब्बत करते हैं सानू नाल। ते ए जी अमर वाला साहब दी ग्रेट हजूर, की हाल है? अल्लाह दा शुक्र है भाई, तुसी सुनाओ। आज आपा पहला सफर कीता है, सच्ची सच्ची दस्सिया फिर कैसा लगया? बहुत एंजॉय कीता सब भाई रियलिटी च। अच्छा मैनू ये दसो कि आपा कबूतरां दी गल भी कीती कोई? हले नहीं की थी है ना, लेकिन फिर भी बड़ा मजा आ रहा। ए जी असी रुके सी सामने साइम साइम अल खैर ते, ए कोफिस्ता आ गया जी। आगे रोड है ना दा बहुत जबरदस्त सऊदी दे VIP रोड, और खजियां खजूरां डेट जिन्हों कहते उस दे दरख्त। बाकी इंशाल्लाह आज रात इन्हां दे नाल ही आ। सानू घुमा रहे ने मक्का शरीफ मेरे वीर, ते नाल नाल फिर थानू भी इंशाल्लाह इंजॉय कराने। हुण टेस्ट करते हैं जी जौआं दे जूस दा। नाम की सी दा भला? मूसी। हाँ मूसी दा तुहानू टेस्ट कराने। बाकी मैं अपना चेहरा नहीं तुहानू हुण एक महीना दिखाना क्योंकि मेरी टेंड करती है। लव यू। हाँ जी दोस्तों वेलकम जी, वाला अमर वाला भाई दे नाल जी असीं हैं। अज रात इन्हां दी ड्यूटी है जी, इन्हां दी अपनी गड्डी है ट्राला, मतलब पानी वाला। ये पानी देंदे ने अरबी घरां दे विच, इन्हां दा इत्थे बिजनेस है बहुत अच्छा माशाल्लाह। ते अज लिया है कि आसफ भाई तुहानूं जिहड़ा ना पूरा सऊदी रात नूं भी घुमाने आ। ते तुसीं रोड दे उत्ते देख रहे हो माशाल्लाह खजियां। एक अरबी लोग खजियां नूं बहुत ज़्यादा मतलब पसंद करते आ, कितने नीट एंड क्लीन इन्हां दे रोड ने। इस टाइम असीं पानी गड्डी दे विच पार लिया है मतलब। तो तुसीं सामने भी देख रहे हो अंदर वाली साइड ते गड्डियां जिहड़ियां ने पानी लोड करके आ रही ने। सामने शीशे दे विचों तां नज़र आ रही होनी गड्डी आउंदी भी। तो इवें ही साडी गड्डी भी पानी नाल भर गई है। ऐ देखो ऐ गड्डी मोटर जी पानी लैके आ रही है, हुण लै के मुख्तलिफ शहरां दे विच जाणगे। ਅਸੀਂ ਵੀ ਜਾ ਰਹੇ ਹਾਂ ਵਾਲਾ ਸਾਹਿਬ, ਗੱਡੀ ਦੇ ਵਿੱਚ ਉਤਰੇ ਨੇ। ਅਤੇ ਹੁਣ ਜਿਹੜਾ ਹੈ ਨਾ ਡਿਊਟੀ ਸਟਾਰਟ ਹੋ ਗਈ ਹੈ, ਅਤੇ ਇਹਨਾਂ ਦੇ ਨਾਲ ਹੀ ਆਪਾਂ ਜਿਹੜਾ ਅੱਜ ਇੰਜੋਏ ਕਰ ਰਹੇ ਹਾਂ। ਅਤੇ ਨਾਲ ਨਾਲ ਫਿਰ ਆਪਣੇ ਵੀਰਾਂ ਨੂੰ, ਖਾਸ ਕਰ ਇੰਡੀਅਨ ਮੇਰੇ ਵੀਰ ਜਿਹੜੇ ਕਹਿੰਦੇ ਆਸਫ ਬਾਈ ਪੂਰਾ ਸਊਦੀ ਅਰੇਬੀਆ ਸਾਨੂੰ ਵੀ ਘੁਮਾਓ, ਅਤੇ ਬ੍ਰਦਰ ਤੁਹਾਨੂੰ ਘੁਮਾਉਂਦੇ ਹਾਂ ਇਨਸ਼ਾਅੱਲਾ। ਬਾਕੀ ਲਵ ਯੂ ਹੋ ਗਿਆ ਯਾਰ, ਬਹੁਤ ਮੁਹੱਬਤ ਪਿਆਰ ਮਿਲ ਰਿਹਾ ਹੈ। ਅਤੇ ਪਹਿਲੇ ਤਾਂ ਕਬੂਤਰਾਂ ਦਾ ਜਿਹੜਾ ਸ਼ੌਕ ਸੀ ਨਾ, ਮਤਲਬ ਲੋਕਲ ਸੀ, ਜਦੋਂ ਦਾ ਪ੍ਰੋਫੈਸ਼ਨਲ ਸ਼ੌਕ ਹੋਇਆ, ਇੰਟਰਨੈਸ਼ਨਲ ਸ਼ੌਕ ਹੋਇਆ, ਇਸ ਦੇ ਮਜ਼ੇ ਹੀ ਦਵਾਲੇ ਨੇ। ਲੋਕ ਕਬੂਤਰ ਬਸ ਸਮਝਦੇ ਨਹੀਂ, ਲੋਕ ਮੁਹੱਬਤ ਪਿਆਰ ਐਵੇਂ ਦਿੰਦੇ ਨੇ ਯਾਰ ਜਿਵੇਂ ਕੋਈ ਕਿੰਗ ਹੋਵੇ। ਇੰਨੀ ਮਤਲਬ ਮੁਹੱਬਤ ਪਿਆਰ ਹੈ। ਦੇਖੋ ਜੀ ਗੱਡੀ ਜਾ ਰਹੀ ਹੈ ਪਾਣੀ ਦੀ ਭਰ ਕੇ ਟੈਂਕ। ਅਤੇ ਇਹ ਮੈਂ ਦੱਸ ਦੇਵਾਂ ਭਰਾ ਵੀਰਾਂ ਆਪਣਿਆਂ ਨੂੰ ਕਿ ਸਊਦੀਆ ਦੇ ਵਿੱਚ ਨਾ ਪਾਣੀ ਸਹੀ ਨਹੀਂ ਹੈ, ਲੇਕਿਨ ਸਊਦੀ ਅਰੇਬੀਆ ਦੇ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਇਤਨੀਆਂ ਬੜੀਆਂ ਬੜੀਆਂ ਹੋਦੀਆਂ ਕਹਿ ਲਓ,
ਬਣਾਈਆਂ ਹੋਈਆਂ ਨੇ ਜਿੱਥੇ 8-8 10-10 ਟੈਂਕ ਜਿਹੜੇ ਨੇ ਪਾਣੀ ਦੇ ਸਟੋਰ ਕਰਕੇ ਰੱਖਦੇ ਨੇ ਮਹੀਨਾ ਮਹੀਨਾ। ਇਹਨਾਂ ਨੂੰ ਪਾਣੀ ਦੀ ਫਿਰ ਜ਼ਰੂਰਤ ਨਹੀਂ ਰਹਿੰਦੀ, ਇਕੱਠੇ ਹੀ ਮਤਲਬ ਇਹ ਸਟਾ ਲੈਂਦੇ ਨੇ। ਇਹ ਆ ਗਏ ਸਾਡੇ ਵੀਰ ਵਾਲਾ ਬ੍ਰਦਰ, ਅੱਜ ਤੁਹਾਨੂੰ ਜਿਹੜਾ ਨਾ ਸਾਊਦੀ ਦੇ ਨਾਲ ਨਾਲ ਕਰਾਉਂਦੇ ਹਾਂ ਜੀ। ਇਹਨਾਂ ਦੇ ਦੂਸਰੇ ਵੀਰ ਜਿਹੜੇ ਨੇ ਬਾਈ ਚਲੇ ਗਏ ਨੇ ਗੱਡੀ 'ਤੇ, ਹੁਣ ਇਹਨਾਂ ਦੀ ਡਿਊਟੀ ਰਾਤ ਦੀ ਆ, ਉਹਨਾਂ ਦੀ ਦਿਨ ਦੀ ਸੀ। ਅਤੇ ਵਾਲਾ ਸਾਹਿਬ ਚੱਲੀਏ ਬਈ, ਰੈਡੀ ਹੋ? ਚਲੋ ਫਿਰ ਅੱਜ ਇੰਜੋਏ ਕਰਾਉਂਦੇ ਹਾਂ, ਸਾਡੇ ਨਾਲ ਜੁੜੇ ਰਹੋ, ਇਨਸ਼ਾਅੱਲਾ ਮਿਲਦੇ ਹਾਂ ਜੀ। ਵਾਲਾ ਸਾਹਿਬ ਜੀ ਪਹੁੰਚ ਗਏ ਹਾਂ ਅਸੀਂ। ਇਹ ਕਿਹੜੀ ਕਲੋਨੀ ਆ ਭਲਾ? ਮੱਕਤਤਲ ਹੁਦਾ ਕਲੋਨੀ ਹੈ ਜੀ, ਇਹ ਵੀ ਮੱਕਾ ਦੇ ਵਿੱਚ ਆ ਮਾਸ਼ਾਅੱਲਾ। ਅਤੇ ਵਾਲਾ ਸਾਹਿਬ ਪੈਪ ਸੈੱਟ ਕਰ ਰਹੇ ਨੇ, ਇਸ ਘਰ ਦੇ ਵਿੱਚ ਇਹਨਾਂ ਨੇ ਪਾਣੀ ਦੇਣਾ, ਉਹ ਪੈਪ ਅੰਦਰ ਲਾ ਦਿੱਤਾ, ਹੁਣ ਇੱਥੋਂ ਗੱਡੀ ਦੇ ਵਿੱਚ ਲਾਉਣਾ ਹੈ। ਠੀਕ ਹੋ ਗਿਆ। ਇਹ ਕਲੋਨੀ ਆ, ਮਸਜਿਦ ਬਣੀ ਆ, ਬਹੁਤ ਜ਼ਬਰਦਸਤ ਕਲੋਨੀ ਆ। ਅਤੇ ਇਸ ਟਾਈਮ ਰਾਤ ਦਾ ਟਾਈਮ ਵੀ ਮੈਂ ਤੁਹਾਨੂੰ ਦੱਸਦਾ ਕਿੰਨਾ ਹੋ ਗਿਆ ਜੀ, ਅਸੀਂ ਮੱਕੇ ਦੇ ਲੋਕਾਂ ਦੀ ਖਿਦਮਤ ਕਰ ਰਹੇ ਹਾਂ। 8:19 ਇੱਥੇ ਹੋ ਗਏ ਆ, ਅਤੇ ਇੰਡੀਆ 'ਚ ਮੇਰਾ ਖਿਆਲ ਆ ਹੋ ਗਏ ਹੁਣ 2.5 ਘੰਟੇ ਦਾ ਫਰਕ ਹੈ। ਇਹ ਹੁਣ ਬੈਕ ਕਰ ਰਹੇ ਆ ਗੱਡੀ, ਅਤੇ ਇਹਦੇ ਨਾਲ ਬਰਾਬਰ ਜਿਹੜਾ ਨਾ ਲਾਣਗੇ ਅਟੈਚ ਕਰਕੇ। ਇਹ ਜੀ ਸਾਊਦੀਆਂ ਦੀਆਂ ਗੱਡੀਆਂ, ਹਜ਼ਾਰਾਂ ਖੜੀਆਂ ਉਹਨਾਂ ਦੀਆਂ, ਦੇਖ ਲਓ ਰੋਡਾਂ 'ਤੇ ਖੜੀਆਂ ਕਰਕੇ ਅਤੇ ਸੁੱਤੇ ਪਏ ਆ, ਦੇਖੋ ਕਿੱਦਾਂ ਰੋਡਾਂ 'ਤੇ ਖੜੀਆਂ। ਇਹ ਤੇਰੀ ਖੈਰ ਹੋਵੇ, ਅਤੇ ਪਾਕਿਸਤਾਨ 'ਚ ਹੁਣ ਇੱਕ ਨਾ ਲੱਭੇ ਰੋਡ ਤੋਂ, ਘਰੋਂ ਹੀ ਚੱਕ ਕੇ ਲੈ ਜਾਂਦੇ ਹਾਂ। ਅੱਛਾ ਜੀ, ਇਹ ਕਨੈਕਟ ਕਰ ਰਹੇ ਜੀ ਸਾਡੇ ਅਮਰ ਵਾਲਾ ਵੀਰ। ਇਹ ਗੱਡੀ ਤਕਰੀਬਨ 117 ਦੇ ਵਿੱਚ ਭਰਦੇ ਆ ਨਾ, ਅਤੇ ਅੱਗੋਂ ਫਿਰ ਇਹਨਾਂ ਦਾ ਪ੍ਰੋਫਿਟ ਆ ਜਿਹੜਾ ਵੀ ਸੇਲ ਕਰਦੇ ਆ। ਇਹ ਹੈ ਜੀ ਰਿਜ਼ਕੇ ਹਲਾਲ ਕਮਾਉਂਦੇ, ਜਿਹੜੇ ਕਹਿੰਦੇ ਆ ਵੀ ਪ੍ਰਦੇਸ਼ ਬਹੁਤ ਸੋਹਣਾ। ਅਤੇ ਵੀਰ ਜੀ ਇਹ ਦੇਖ ਲਓ ਰਾਤਾਂ ਨੂੰ ਵੀ ਜਿਹੜਾ ਪਾਣੀ ਭਰਦੇ ਆ ਅਰਬੀਆਂ ਦਾ, ਅਤੇ ਪ੍ਰਦੇਸ਼ ਵਿੱਚ ਇਹ ਹੀ ਚੀਜ਼ਾਂ ਨੇ ਵੀਰ ਜੀ। ਅਸੀਂ ਆਪਣੇ ਮੁਲਕ 'ਚ ਰਹਿ ਕੇ ਕੁਛ ਨਹੀਂ ਕਰਦੇ, ਲੇਕਿਨ ਬਾਹਰ ਆ ਕੇ ਫਿਰ ਸਾਨੂੰ ਸਾਰਾ ਕੁਛ ਕਰਨਾ ਪੈਂਦਾ। ਅਤੇ ਮੈਨੂੰ ਨਹੀਂ ਲੱਗਦਾ ਹੈਗਾ ਵੀ ਅਸੀਂ ਆਪਣੇ ਘਰ ਹੋਈਏ ਤਾਂ ਰਾਤ ਨੂੰ ਉੱਠ ਕੇ ਇੰਨੀ ਮਿਹਨਤ ਕਰਕੇ ਅਸੀਂ ਪਾਣੀ ਦਾ ਗਲਾਸ ਵੀ ਪੀ ਲਈਏ, ਮੋਟਰ ਚਲਾ ਕੇ ਵੀ ਪੀ ਲਈਏ, ਕਹਾਂਗੇ ਐਵੇਂ ਸੌਂ ਜਾਈਏ। ਅਤੇ ਇੱਥੇ ਲੋਕ ਆਪਣੇ ਏਸੀਆਂ 'ਚ ਪਏ ਆ, ਅਤੇ ਸਾਨੂੰ ਜਿਹੜਾ ਪਾਣੀ ਭਰ ਕੇ ਦੇਣਾ ਪੈਂਦਾ। ਇੱਕ ਉਹ ਗੱਡੀ ਗਈ, ਇਸ ਤਰ੍ਹਾਂ ਹੀ ਸਾਰੇ ਆਪਣੀਆਂ ਆਪਣੀਆਂ ਕਲੋਨੀਆਂ ਦੇ ਵਿੱਚ ਜਿਹੜਾ ਪਾਣੀ ਭਰਦੇ ਆ। ਬਾਕੀ ਵਾਲਾ ਸਾਹਿਬ ਨੂੰ ਲਵ ਯੂਗਾ ਜਿਹੜੇ ਸਾਨੂੰ ਲੈ ਕੇ ਆਏ ਆ ਔਰ ਇੰਜੋਏ ਕਰਾ ਰਹੇ ਆ। ਮੀਆਂ ਤਹਲੀਆ ਨਕੀਆ ਤਾਂ ਸਹੀ ਸਹੀ ਸਹੀ। ਇੱਧਰੋਂ ਹੁਣ ਜੀ ਇਹ ਪੈਪ ਫਿੱਟ ਹੋ ਗਿਆ, ਉੱਧਰੋਂ ਪੈਪ ਫਿੱਟ ਹੋ ਗਿਆ। ਇਹ ਦੋ ਪੈਪ ਦੋਨਾਂ ਦੇ ਪਾਣੀ ਜਾਊ? ਇਹ ਕਿੰਨੀ ਦੇਰ ਲੱਗ ਜਾਂਦੀ ਖਾਲੀ ਹੋਣ ਨੂੰ? 15 ਸਹੀ। ਅਤੇ ਉਹਨਾਂ ਨੂੰ ਪਤਾ ਲੱਗ ਗਿਆ ਉੱਧਰੋਂ ਖੁੱਲ੍ਹ ਗਿਆ ਉਹ ਪਰਲੀ, ਅਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਆ ਗਏ ਤੁਸੀਂ? ਸਹੀ ਹੈ। ਅਤੇ ਹੁਣ ਇਹ ਪਾਣੀ ਭਰ ਕੇ ਦੇਣਗੇ, ਫਿਰ ਉਹ ਇਹਨਾਂ ਨੂੰ ਪੈਸੇ ਦੇਣਗੇ। ਅਤੇ ਕਦੀ ਕਦੀ ਇੱਦਾਂ ਵੀ ਹੁੰਦਾ ਕਿ 2-3 ਵਾਰੀ ਭਰਦੇ ਆ ਅਰਬੀ, ਪੈਸੇ ਵੀ ਨਹੀਂ ਦਿੰਦੇ, ਅਤੇ ਘਰਦਿਆਂ ਨੂੰ ਉਮੀਦ ਹੁੰਦੀ ਹੈ ਜੀ ਪੈਸੇ ਆ ਜਾਣੇ, ਅਤੇ ਪਿੱਛੋਂ ਅਰਬੀ ਫਿਰ ਦਲੀਲ ਕਰਦੇ ਆ, ਕਹਿ ਦਿੰਦੇ ਅਸੀਂ ਲੈਣਾ ਨਹੀਂ ਪਾਣੀ ਜਾਂ ਇਹ ਬਹੁਤ ਤੰਗ ਕਰਦੇ ਆ ਨਾ। ਇੱਥੇ ਗੌਰਮੈਂਟ ਦਾ ਇਹ ਅਸੂਲ ਹੈ ਵੀ ਅਜਨਬੀਆਂ ਨੂੰ ਨਹੀਂ ਅੱਛਾ ਸਮਝਿਆ ਜਾਂਦਾ, ਇਹ ਆਪਣੇ ਹੀ ਲੋਕਾਂ ਨੂੰ ਫਸਟ ਪ੍ਰਾਇਓਰਿਟੀ ਰੱਖਦੇ ਆ। ਅਤੇ ਬਾਕੀ ਹੁਣ ਪਾਣੀ ਭਰ ਕੇ ਅਤੇ ਨੈਕਸਟ ਇਹ ਚੱਲ ਪਈ ਆ ਜੀ। ਜੀ ਦੋਸਤੋ, ਇੱਕ ਗੱਡੀ ਅਸੀਂ ਪਾਣੀ ਦੀ ਦੇ ਜਾਂਦੀ ਹੈ, ਅਤੇ ਦੂਸਰੀ ਗੱਡੀ ਹੁਣ ਜਾ ਰਹੇ ਹੁਣ ਸਾਊਦੀਆ ਦੇ ਪਿੰਡ ਜਾ ਰਹੇ ਹਾਂ, ਪਿੰਡ ਦਿਖਾਉਂਦੇ ਹਾਂ ਤੁਹਾਨੂੰ। ਇਹ ਜੀ ਮੇਨ ਰੋਡ ਆ ਗਿਆ, ਭਾਈ ਗੱਲ ਕਰ ਰਿਹਾ ਅਰਬੀ ਨਾਲ। ਬਹੁਤ ਤੇਜ਼ ਰਫਤਾਰ ਗੱਡੀਆਂ ਚੱਲਦੀਆਂ, ਜਿਹੜਾ ਬੰਦਾ ਸਲੋ ਚਲਾਉਂਦਾ ਉਹ ਕਹਿੰਦੇ ਪਾਗਲ ਆ। ਇੱਥੇ ਇਹ ਅਸੂਲ ਆ, ਵੱਧ ਤੋਂ ਵੱਧ ਫੁਰ ਗੱਡੀਆਂ ਜਾਂਦੀਆਂ। ਦੇਖੋ ਬਹੁਤ ਇਹਨਾਂ ਦਾ ਵਧੀਆ ਨਿਜ਼ਾਮ ਆ, ਔਰ ਇਹਨਾਂ ਦਾ ਜਿਹੜਾ ਬਿਜਲੀ ਸਿਸਟਮ ਆ ਉਹ ਵੀ ਅੰਡਰਗਰਾਊਂਡ ਹੈ, ਟੋਟਲ ਪਹਾੜ ਕੱਟ ਕੱਟ ਕੇ ਰਸਤੇ ਬਣਾਏ ਹੋਏ ਆ। ਦੇਖੋ ਜੀ
ਗੱਡੀਆਂ ਹੀ ਗੱਡੀਆਂ ਖੜੀਆਂ ਨੇ ਭਰਾ। ਮੈਂ ਕਹਿੰਦਾ ਪਾਕਿਸਤਾਨ ਆਉਂਦੀ ਇੱਕ ਵੀ ਨਹੀਂ ਨਜ਼ਰ ਆਉਣੀ ਸੀ, ਪਿਛਲੇ ਕਮਰੇ 'ਚ ਤਾਲੇ ਲਾ ਕੇ ਰੱਖੀ ਆਉਣੀਆਂ ਸੀ। ਇਹ ਪਾਣੀ ਵਾਲੀਆਂ ਗੱਡੀਆਂ ਖੜੀਆਂ ਵਾ। ਅੱਛਾ, ਹੁਣ ਆਪਾਂ ਕਿਹੜੀ ਜਗ੍ਹਾ ਜਾ ਰਹੇ ਹਾਂ ਪਾਣੀ ਦੇਣ? ਪੁਰਾਣੇ ਜਿੱਤੇ ਮੱਕੇ ਰੋਡ ਦੇ ਸ਼ਪੈਸੀ। ਸ਼ਪੈਸੀ ਇਹ ਵੀ ਮੱਕੇ ਦੇ ਵਿੱਚ ਹੀ ਆਉਂਦਾ? ਮੱਕੇ ਬਾਹਰ ਹੈ, ਸੁਲਹ ਦੇ ਵੀ ਆ ਜਿਹੜਾ ਨਾ। ਹਾਂ, ਸੁਲਹ ਦੇ ਵੀ ਆ, ਉਹ ਮਸਜਿਦ ਦੇ ਨਾਲ ਅੰਦਰ ਸਾਈਡ ਜਿੱਥੇ ਸੁਲਹ ਦੇ ਵੀ ਆ ਹੋਈ। ਹਾਂ, ਉਹਦੇ ਨਾਲ ਹੀ ਪਾਣੀ ਦੇਣ ਚੱਲੇ ਆਪਾਂ। ਫਿਰ ਤਾਂ ਪਿਓਰ ਪਿੰਡ ਚੱਲੇ ਆ। ਹਾਂ ਬਿਲਕੁਲ ਬਿਲਕੁਲ, ਉਹੀ ਮੈਂ ਤੁਹਾਨੂੰ ਕਹਿ ਰਿਹਾ ਨਾ ਕਿ ਸਮਝੋ ਪਿੰਡ। ਬਸ ਬ੍ਰਦਰ, ਹੁਣ ਤੁਹਾਨੂੰ ਅਸੀਂ ਪਿੰਡ ਦੇ ਨਜ਼ਾਰੇ ਦਿਖਾਉਂਦੇ ਆ ਅਰਬੀਆਂ ਦੇ। ਔਰ ਮਾਸ਼ਾਅੱਲਾ, ਜਿੱਦਾਂ ਦਾ ਉਮਰਾ ਆਪਾਂ, ਜਿੱਦਾਂ ਦੀਆਂ ਜ਼ਿਆਰਤਾਂ ਆਪਾਂ ਕੀਤੀਆਂ ਵਾ, ਸ਼ਾਇਦ ਹੀ ਕੋਈ ਗਰੂਵਾਲਾ ਸਾਹਿਬ ਹੈ। ਕੀ ਬਾਤ ਹੈ, ਜੁੜੇ ਰਹੋ ਫਿਰ ਇਨਸ਼ਾਅੱਲਾ। ਦੇਖੋ ਫਿਰ ਸਾਊਦੀਆ ਦੀ ਲਾਈਟਿੰਗ, VIP ਰੋਡ, ਲਵ ਯੂ ਹੋ ਗਿਆ ਜੀ। ਮਿਲਦੇ ਆ ਫਿਰ ਪਿੰਡ ਜਾ ਕੇ ਸੁਲਹ ਦੇ ਵੀ ਆ ਜੀ। ਦੋਸਤੋ ਮਾਸ਼ਾਅੱਲਾ ਜੀ, ਅਸੀਂ ਆਪਣਾ ਉਸੇ ਕਫੀਲ ਦੇ ਪਿੰਡ ਪਹੁੰਚ ਰਹੇ ਹਾਂ ਨਾ ਆਪਾਂ। ਕਿੰਨਾ ਕੁ ਦੂਰ ਆ ਉੱਥੋਂ? ਥੋੜ੍ਹਾ ਹੀ ਦੂਰ ਹੈ। ਇਹ ਜੀ ਦੋਸਤੋ ਮਸਜਿਦ ਹਦੇਬੀਆ, ਜਿਹੜਾ ਕਿ ਤੁਸੀਂ ਸੁਲਹ ਹਦੇਬੀਆ ਦੇਖਿਆ, ਪੁਰਾਣੇ ਪਾਕ 'ਚ ਬਲਕਿ ਉਹਦਾ ਜ਼ਿਕਰ ਆ ਨਾ। ਇਹ ਜੀ ਉਹ ਮਸਜਿਦ, ਮਸਜਿਦ ਹਦੇਬੀਆ, ਸੁਲਹ ਹਦੇਬੀਆ। ਹਾਂ, ਇਹ ਲਿਖਿਆ ਹੋਇਆ ਮਸਜਿਦ ਸ਼ਮੀਸੀ ਅਲ ਹਦੇਬੀਆ, ਇਹ ਲਿਖਿਆ ਜੀ। ਇਹਨਾਂ ਹੀ ਮੁਕਾਮ 'ਤੇ ਉਹ ਸੁਲਹ ਹਦੇਬੀਆ ਹੋਈ ਸੀ। ਅਤੇ ਐਗਜੈਕਟ ਨਹੀਂ ਪਤਾ ਹੈਗਾ ਕਿ ਉਹ ਕਿਹੜੀ ਜਗ੍ਹਾ ਹੋਈ ਸੀ, ਲੇਕਿਨ ਇਹੀ ਲੋਕੇਸ਼ਨ ਸੀ। ਇਹ ਪਹਾੜੀਆਂ ਹੀ ਪਹਾੜੀਆਂ ਨੇ ਸਾਈਡਾਂ 'ਤੇ, ਇਹ ਰੋਡ ਹੈ। ਅਤੇ ਸੋਚਿਆ ਕਿ ਦੋਸਤਾਂ ਨੂੰ ਇਹਦੀ ਵੀ ਜਾਂਦੇ ਜਾਂਦੇ ਜਿਹੜਾ ਜ਼ਿਆਰਤ ਕਰਾ ਦੇਈਏ। ਅਤੇ ਅਲਹਮਦੁਲਿਲਾ ਅੱਜ ਤਾਂ ਉਹ ਅਤੁਰੇ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੌਰ ਯਾਦ ਆ ਰਿਹਾ ਸਾਰਾ, ਸਾਰੀਆਂ ਚੀਜ਼ਾਂ ਜੋ ਜੋ ਪੜ੍ਹੀਆਂ ਨੇ, ਅੱਜ ਉਹ ਮਕਾਮਾਂ ਦੇਖ ਰਹੇ ਨੇ। ਅਤੇ ਆਈ ਫੀਲ ਇੰਜੋਏ ਰੀਅਲੀ, ਔਰ ਸਪੈਸ਼ਲੀ ਥੈਂਕਸ ਟੂ ਮਾਈ ਸਵੀਟ ਬ੍ਰਦਰ ਅਮਰ ਵਾਲਾ, ਜਿਹਨਾਂ ਨੇ ਆਪਣੇ ਨਾਲ ਜਿਹੜਾ ਅੱਜ ਰੱਖਿਆ, ਅੱਜ ਸੈਰ ਕਰਾਈ ਔਰ ਵਿਜ਼ਿਟ ਕਰਾਇਆ, ਔਰ ਇੱਕ ਇੱਕ ਚੀਜ਼ ਦੇ ਬਾਰੇ 'ਚ ਦੱਸ ਰਹੇ ਨੇ। ਲਵ ਯੂ ਆ ਸਾਰੇ ਦੋਸਤਾਂ ਨੂੰ। ਮੈਂ ਕਰਵੀ ਖੜਾ ਜੀ, ਬਿਲਕੁਲ ਮੱਖੀਆਂ 'ਤੇ ਹੱਥ ਰੱਖ ਕੇ, ਪਤਾ ਨਹੀਂ ਹੁਣ ਮੱਖੀਆਂ ਸੁਕਾ ਗਿਆ ਜਾਂ ਗਰਮੀ ਹੋ ਗਈ। ਹਾਂ ਠੀਕ ਹੈ ਜੀ, ਲਵ ਯੂ, ਮਿਲਦੇ ਹਾਂ ਫਿਰ ਪਹੁੰਚ ਕੇ ਜਦੋਂ ਪਾਣੀ ਪਿੰਡ ਕਿਸੇ ਬਸਤੀ 'ਚ ਵਿੱਚ ਲਾਉਣਾ। ਗੱਡੀਆਂ ਦੀ ਸਪੀਡ ਜਦੋਂ ਫੁਰ ਫੁਰ ਗੁਜ਼ਰਦੀਆਂ। ਅਸਲਾਮ ਵਾਲੇਕੁਮ ਦੋਸਤੋ, ਮੈਂ ਤੁਹਾਡਾ ਵੀਰ ਚੌਧਰੀ ਆਸਫ ਪ੍ਰਿੰਸ, ਅੱਜ ਜਾ ਰਹੇ ਹਾਂ ਜਬਲੇ ਰਹਿਮਤ। ਐਵੇਂ ਬਾਈ ਜਾਨ, ਜਬਲੇ ਰਹਿਮਾ ਦੇਖ ਰਹੇ ਹੋ, ਬਹੁਤ ਜ਼ਬਰਦਸਤ VIP ਰੋਡ ਹੈ ਔਰ ਬਹੁਤ ਕਲਾਸ ਦੇ, ਆਊਟ ਕਲਾਸ ਮੱਕਾ ਦੇ ਪਹਾੜ ਨੇ। ਬਾਹਰੋਂ ਵੀ ਤੁਹਾਨੂੰ ਮੈਂ ਦਿਖਾਉਂਦਾ, ਔਰ ਇਹ VIP ਰੋਡ ਔਰ ਦਰਖਤ ਸਬਜ਼ਾ। ਅੱਛਾ, ਜਬਲੇ ਰਹਿਮਾ ਦਾ ਦੂਸਰਾ ਨਾਮ ਕੀ ਹੈ ਬ੍ਰਦਰ? ਇਹੀ ਹੈ, ਮਤਲਬ ਇੱਥੇ ਅੰਮਾ ਹਵਾ ਔਰ ਬਾਬਾ ਆਦਮ ਦੀ ਮੁਲਾਕਾਤ ਹੋਈ ਸੀ, ਰਾਈਟ? 300 ਸਾਲ ਬਾਅਦ। ਅੱਛਾ, ਮਾਸ਼ਾਅੱਲਾ, ਪਹਿਲੀ ਮੁਲਾਕਾਤ ਮਤਲਬ ਇਸੇ ਮੁਕਾਮ ਤੇ ਹੋਈ ਸੀ ਜਿੱਥੇ ਆਪਾਂ ਜਾ ਰਹੇ ਹਾਂ। ਸਹੀ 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 ਸਹੀ, ਤੁਹਾਡੇ ਸੱਜੇ ਪਾਸੇ ਜਿਹੜਾ ਪਹਾੜ ਆ ਇਹ ਜਿਹਨੂੰ ਗਾਰੇ ਯਾਰ ਕਿਹਾ ਜਾਂਦਾ, ਗਾਰੇ ਯਾਰ, ਗਾਰੇ ਸੌਰ ਹੈ ਨਾ, ਗਾਰੇ ਯਾਰ, ਕੀ ਬਾਤ ਹੈ, ਗਾਰੇ ਯਾਰ ਵੀ ਕਿਹਾ ਜਾਂਦਾ। ਇਹ ਸਾਹਮਣੇ ਜੀ ਗਾਰੇ ਯਾਰ, ਗਾਰੇ ਸੌਰ। ਹਾਂ, ਇਹ ਤੁਹਾਨੂੰ ਇੱਧਰੋਂ ਜ਼ਰਾ ਮਾਰਕੀਟ ਆ ਗਈ ਹੈ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇਹ ਚੈੱਕ ਕਰੋ ਜੀ, ਇਹ ਸਾਹਮਣੇ ਪਹਾੜ ਹੈ, ਉਹ ਗਾਰੇ ਯਾਰ, ਗਾਰੇ ਸੌਰ। ਇਹ ਲਓ, ਹੁਣ ਜਬਲੇ ਰਹਿਮਤ ਤੇ ਚਲੋ, ਇਸ ਸਾਈਡ ਤੋਂ ਚਲੋ, ਅੱਛਾ ਅੱਛਾ ਅੱਛਾ, ਠੀਕ ਠੀਕ ਹੋ ਗਿਆ, ਠੀਕ ਹੋ ਗਿਆ। ਅਤੇ ਅੱਜ ਸਾਡਾ ਵੀਰ ਮੱਕਾ ਤੋਂ, ਸਾਡੇ ਬੱਬਰ ਸ਼ੇਰ ਵੀਰ ਸਾਥ ਦੇ ਰਹੇ ਨੇ, ਸਾਡੇ ਆਪਣਾ ਅਮਰ ਵਾਲਾ ਸਾਹਿਬ ਸਾਡੇ ਵੀਰ ਨੇ, ਥੈਂਕ ਯੂ। ਇਹਨਾਂ ਦਾ ਪਿਆਰ ਮੁਹੱਬਤ ਕਰਦੇ ਆ, ਇੱਕ ਇੱਕ ਜ਼ਿਆਰਤ ਜਿਹੜੀ ਆ ਟਿਕਾ ਕੇ ਦਿਖਾ ਰਹੇ ਹਾਂ ਸਾਨੂੰ ਜੀ। ਅਤੇ ਇਹਨਾਂ ਦੀ ਮੁਹੱਬਤ, ਇਹਨਾਂ ਦੀ ਸ਼ਫਕਤ, ਅੱਲਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੁੱਗਣੀ ਤਰੱਕੀਆਂ ਤਾਂ ਫਰਮਾਵੇ। ਇਹ ਰਸਤਾ ਜਾਂਦਾ ਉੱਤੇ, ਰਾਈਟ? ਓ ਦੇਖੋ ਬੰਦੇ ਜਾ ਰਹੇ, ਜ਼ੂਮ ਕਰੋ ਵਿੱਚ ਵੀ। ਹਾਂ ਬਿਲਕੁਲ ਬਿਲਕੁਲ, ਮੈਂ ਜ਼ੂਮ ਕਰਕੇ ਦਿਖਾਉਂਦਾ। ਇਹ ਫਿਰ ਰਹੇ ਨੇ, ਇਹ ਚਿੱਟੇ ਚਿੱਟੇ,
चढ़ रहे ने ਇਹ ਹੁਣ ਲੇਟ ਆਏ ਤੇ ਹਨੇਰਾ ਉੱਤੇ ਕਰਕੇ ਆਣਗੇ ਹਨਾ ਹਾਂ ਚਲੋ ਇਨਸ਼ਾਅੱਲਾ ਇਹ ਦੀ ਤਸਵੀਰਾਂ ਵੀ ਬੱਚਾ ਇੱਕ ਲਿਆ ਆ ਗਾਰੇ ਯਾਰ ਦੀਆਂ ਗਾਰੇ ਸੌਰ ਦੀਆਂ ਇਹ ਲੈ ਕੇ ਆਇਆ ਛੋਟਾ ਬੱਚਾ ਕੈਫਾ ਹਾਲੂ ਅਲਹਮਦੁਲਿਲਾ ਅਲਹਮਦੁਲਿਲਾ ਕਲਾਮ ਇੰਗਲਿਸ਼ ਹਾਂ ਕਲਾਮ ਇੰਗਲਿਸ਼ ਬਰਮਾਈ ਬਰਮਾਈ ਹਾਂ ਕਲਾਮ ਅਰਬੀ ਕਲਾਮਰ ਵੀ ਇਹ ਗਾਰੇ ਸੌਰ ਦੀ ਜੀ ਤਸਵੀਰ ਬੱਚਾ ਲੈ ਕੇ ਆ ਰਿਹਾ ਇਹ ਗਾਰੇ ਯਾਰ ਦੀ ਹਮ ਵਾਪਸ ਆਤੇ ਹੈ ਇਸਕੋ ਬੋਲ ਯਾਰ ਇਹ ਇਹ ਮਕਾਮ ਹੈ ਬਲਕਿ ਇਹ ਚੋਟੀ ਦੀ ਇਹ ਮਕਾਮ ਹੈ ਜੀ ਇਹ ਬੱਚੇ ਨੇ ਬੜੀ ਜ਼ਬਰਦਸਤ ਤਸਵੀਰ ਖਿੱਚੀ ਹੋਈ ਆ ਅਤੇ ਉਹ ਸਾਹਮਣੇ ਇਹ ਪੱਥਰ ਹੈ ਇਹ ਵਾਲਾ ਸਾਡੇ ਇੰਡੀਅਨ ਦੋਸਤ ਨੇ ਜਿਹੜੇ ਦੇਖ ਰਹੇ ਨੇ ਕਾਫੀ ਲੋਕ ਜ਼ਿਆਰਤਾਂ ਕਰਨ ਆ ਰਿਹਾ ਵਾਪਸੀ ਵਾਪਸੀ ਰਿਟਰਨ ਇਹਨੂੰ ਵਾਪਸੀ ਨੂੰ ਕੀ ਕਹਿੰਦੇ ਮੈਨੂੰ ਮਖਰਜ ਕਹਿਣ ਲੱਗਿਆ ਸੀ ਮਖਰਜ ਮਤਲਬ ਮਖਰਜ ਮਤਲਬ ਨਿਕਲ ਜਾ ਨਾ ਐਗਜ਼ਿਟ ਹੋ ਜਾ ਸਹੀ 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 ਇਹ ਬਿੱਲੀਆਂ ਫਿਰ ਮਾਸ਼ਾਅੱਲਾ ਫਿਰ ਰਹੀਆਂ ਜੀ ਕੀ ਬਾਤ ਆ ਆ ਵਾਪਸੀ ਰਿਟਰਨ ਹਾਂ ਆਤੇ ਹੈ ਵਾਪਸੀ ਫਿਰ ਅੱਛਾ ਜੀ ਮਾਸ਼ਾਅੱਲਾ ਇਹ ਸਾਰੇ ਜ਼ਿਆਦਾਤਰ ਕਰਨ ਵਾਲੇ ਦੋਸਤ ਆਏ ਹੋਏ ਆ ਅਤੇ ਇਹ ਪਹਾੜ ਕੱਟ ਕੱਟ ਕੇ ਜਿਹੜਾ ਨਾ ਹੁਣ ਇੱਥੇ ਹੋਟਲ ਬਣ ਰਹੇ ਨੇ ਮਕਾਨ ਬਣ ਰਹੇ ਨੇ ਰਿਹਾਇਸ਼ਾਂ ਬਣ ਰਹੀਆਂ ਨੇ ਐਵਰੀਥਿੰਗ ਵਿਲ ਬੀ ਚੇਂਜ ਵਿਦ ਦ ਪੈਸੇਜ ਆਫ ਟਾਈਮ ਇਹ ਦੇਖ ਰਹੇ ਹੋ ਜੀ ਤੁਸੀਂ ਪਹਾੜ ਰੇਦਾ ਰੇਦਾ ਹੋ ਕੇ ਕੱਟ ਕਰਕੇ ਆ ਪਾਰਕਿੰਗ ਬਣਾ ਦਿੱਤੀ ਗਈ ਹੈ ਅਤੇ ਇਹ ਬਿਲਕੁਲ ਪਹਾੜਾਂ ਦੇ ਵਿੱਚ ਘਰ ਬਣਾ ਦਿੱਤੇ ਗਏ ਹੋਟਲ ਬਣਾ ਦਿੱਤੇ ਗਏ ਆ ਅੱਛਾ ਇਹ ਤੁਹਾਨੂੰ ਐਵੇਂ ਹੀ ਲੱਗਦੀਆਂ ਨੇ ਬਿਲਡਿੰਗਾਂ ਬਾਹਰ ਵਾਲੀ ਸਾਈਡ ਤੋਂ ਬਈ ਬੇਕਾਰ ਜਿਹੀਆਂ ਨੇ ਅੰਦਰੋਂ ਇਹਨਾਂ ਦੇ ਬੜੇ ਸਵੀਟ ਰੂਮ ਬਹੁਤ ਅੱਛੇ ਨੇ ਬਹੁਤ ਹੀ ਆਊਟ ਕਲਾਸ ਨੇ ਬੰਦੇ ਦਾ ਨਿਕਲਣ ਨੂੰ ਹੀ ਦਿਲ ਨਹੀਂ ਕਰਦਾ ਅਤੇ ਅੱਛਾ ਹੁਣ ਅਸੀਂ ਜਾ ਰਹੇ ਹਾਂ ਜੀ ਜਬਲੇ ਰਹਿਮਤ ਬਹੁਤ ਹੀ ਪਿਆਰੇ ਬਣੇ ਅੱਛਾ ਵੀਰ ਜੀ ਉਹ ਉੱਤੇ ਵੀ ਰੋਡ ਬਣਿਆ ਉਹ ਵਾਲਾ ਨਹੀਂ ਨਹੀਂ ਉਹ ਵੈਸੇ ਇਹਨਾਂ ਨੇ ਪਿੱਲਰ ਲਾਤੇ ਪਏ ਪੱਥਰ ਥੱਲੇ ਨਾਲ ਅੱਛਾ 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 ਠੀਕ ਹੈ ਜੀ ਦੇਖੋ ਜੀ ਸਾਊਦੀਆ ਦੇ ਮੱਕੇ ਦੀਆਂ ਗਲੀਆਂ ਜੀ ਗਾਰੇ ਯਾਰ ਉਹੀ ਆ ਨਾ ਜਿੱਥੇ ਹਜ਼ਰਤ ਅਬੂ ਬਕਰ ਸਦੀਕ ਆਏ ਸੀ ਹੈ ਨਾ ਕੰਧਿਆਂ 'ਤੇ ਉਠਾ ਕੇ ਲੈ ਗਿਆ ਸੀ ਅੱਛਾ ਇਤਨੀ ਉੱਚੀ ਹੈ ਕਿ ਬੰਦਾ ਮਤਲਬ ਆਮ ਬੰਦੇ ਦੇ ਵਾਸਤੇ ਬਾਹਰ ਉੱਤੇ ਜਾਣਾ ਲੇਕਿਨ ਯਾਰ ਦੀ ਫਿਰ ਯਾਰੀ ਦੇਖੋ ਮੁੰਡਿਆਂ 'ਤੇ ਜਾ ਕੇ ਲੈ ਕੇ ਆਏ ਹਾਂ ਹੁਣ ਰਸਤੇ ਬਣ ਗਏ ਹੁਣ ਕਾਫੀ ਮਤਲਬ ਜਿਹੜੀਆਂ ਆਸਾਨੀਆਂ ਹੋ ਗਈਆਂ ਹਾਂ ਉਹ ਛੋਟੀ ਉਹਦੀ ਲੱਭਿਆ ਕਿ ਯਾਰ ਸੁਲੱਲਾ ਵਾਪਸੀ ਤਾਂ ਇਨਸ਼ਾਅੱਲਾ ਅੱਜ ਤਾਂ ਨਾਈਟ ਹੈ ਸ਼ਾਮ ਦਾ ਟਾਈਮ ਹੋ ਗਿਆ ਅਸੀਂ ਨਹੀਂ ਪਹੁੰਚ ਸਕਦੇ ਸੀ ਉੱਥੇ ਕੱਲ੍ਹ ਇਨਸ਼ਾਅੱਲਾ ਅੱਜ ਅਸੀਂ ਬਾਬੇ ਰਹਿ ਆਪਣਾ ਹਾਂ ਬਾਬੇ ਆਦਮ ਵਾਲੇ ਪਹਾੜ 'ਤੇ ਜਿਹੜਾ ਜਾਂਦੇ ਹਾਂ ਇਹ ਜੀ ਗਰੀਨਰੀ ਹੈ ਵੀ ਆਈ ਪੀ ਰੋਡ ਨੇ ਮਾਸ਼ਾਅੱਲਾ ਔਰ ਪਹਾੜ ਸਬਜ਼ਾ ਤੁਸੀਂ ਦੇਖ ਰਹੇ ਹੋ ਮਾਸ਼ਾਅੱਲਾ ਅਤੇ ਥੋੜ੍ਹਾ ਜਿਹਾ ਵੇਟ ਕਰੋ ਮੇਰੇ ਵੀਰ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ ਆਪਾਂ ਪਹੁੰਚ ਗਏ ਹਾਂ ਜੀ ਇਸ ਟਾਈਮ ਮੈਦਾਨ ਏ ਅਰਫਾਤ ਅਤੇ ਇਸ ਸਾਹਮਣੇ ਤੁਸੀਂ ਮਸਜਿਦ ਦੇਖ ਰਹੇ ਹੋ ਬਹੁਤ ਹੀ ਖੂਬਸੂਰਤ ਉਹ ਮਸਜਿਦ ਹੈ ਮਸਜਿਦ ਅਲ ਨਿਮਰਾ ਇਹ ਮਸਜਿਦ ਅਲ ਨਿਮਰਾ ਆ ਗਈ ਇੱਥੇ ਜੀ ਹੱਜ ਪੜਿਆ ਜਾਂਦਾ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਹਵਾ ਬਹੁਤ ਤੇਜ਼ ਚੱਲ ਰਹੀ ਹੈ ਚਲੋ ਮੈਂ ਗੱਡੀ ਲਾਕ ਕਰ ਲਾ ਸ਼ੀਸ਼ਾ ਲਾਕ ਕਰਕੇ ਨਾ ਇਹ ਦੇਖ ਰਹੇ ਤੁਸੀਂ ਬੋਰਡ ਵੀ ਪੜ ਰਹੇ ਅਰਫਾਤ ਅਤੇ ਇਹ ਉਹ ਮਸਜਿਦ ਹੈ ਜੀ ਮੈਦਾਨ ਏ ਅਰਫਾਤ ਦੀ ਇਸ ਦੇ ਵਿੱਚ ਹੱਜ ਪੜਿਆ ਜਾਂਦਾ ਹੈ ਔਰ ਇਸ ਦੇ ਨਾਲ ਹੀ ਬੜਾ ਖੂਬਸੂਰਤ ਜ਼ਬਰਦਸਤ ਪਹਾੜ ਔਰ ਇਹ ਮੈਂ ਥੋੜ੍ਹਾ ਜਿਹਾ ਕੱਟ ਕਰ ਦਵਾਂ ਦੇਖੋ ਬਹੁਤ ਜ਼ਬਰਦਸਤ ਹੈ ਉੱਤੇ ਲਾਈਟਸ ਲੱਗੀਆਂ ਹੋਈਆਂ ਬੜੀਆਂ ਬੜੀਆਂ ਗਰਾਊਂਡ ਔਰ ਇਹ ਸਾਹਮਣੇ ਬਤਾਇਆ ਅਰਫਾਤ ਲਿਖਿਆ ਅਰਫਾਤ ਸਟਾਰਟ ਹੇਅਰ ਹਾਂ ਇਹ ਬੋਰਡ ਉਹਨਾਂ ਨੇ ਲਾਇਆ ਹੋਇਆ ਇਹ ਮਸਜਿਦ ਨਿਮਰਾ ਉਹਨਾਂ ਨੇ ਉਰਦੂ ਦੇ ਵਿੱਚ ਵੀ ਮਤਲਬ ਲਿਖਿਆ ਹੋਇਆ ਵਾ ਅੱਛਾ ਇੱਥੇ ਉਰਦੂ ਔਰ ਮਤਲਬ ਇੰਗਲਿਸ਼ ਜ਼ਿਆਦਾ ਅਰਬੀ ਜ਼ਿਆਦਾ ਲਿਖੀ ਜਾਂਦੀ ਹੈ ਇਹ ਬੋਰਡ ਲੱਗਿਆ ਹੋਇਆ ਅਰਫਾਤ ਸਟਾਰਟ ਹੇਅਰ ਮਤਲਬ ਜਿਹੜੇ ਸਾਡੇ ਦੂਸਰੇ ਦੋਸਤ ਨੇ ਇੰਡੀਅਨ ਆ ਜਾਂ ਦੂਸਰੇ ਕੰਟਰੀਜ਼ ਦੇ ਵਿੱਚੋਂ ਨੇ ਉਹਨਾਂ ਨੂੰ ਮੈਂ ਅਰਫਾਤ ਦਾ ਦੱਸਦਾ ਜਾਵਾਂ ਦਾ ਡੇ ਆਫ ਡਾਈ ਮਤਲਬ ਜਿਹੜਾ ਕਿਆਮਤ ਦਾ ਦਿਨ ਹੋਣਾ ਹਿਸਾਬ ਕਿਤਾਬ ਦਾ ਦਿਨ ਹੋਣਾ ਇਸ ਮੈਦਾਨ ਦੇ ਵਿੱਚ ਜੀ ਨਾਮੇ ਅਮਾਲ ਆਪਣੇ ਖੋਲ੍ਹਣੇ ਆ ਜਿੱਦਾਂ ਇਸ ਦੁਨੀਆਂ ਦੇ ਵਿੱਚ ਕਿਆਮਤ ਆਉਣੀ ਆ ਔਰ ਐਂਡ ਹੋਣਾ ਹਿਸਾਬ ਕਿਤਾਬ ਹੋਣਾ ਕਿਹਨੇ ਕਿਹਨੂੰ ਮਾਰਿਆ ਅਤੇ ਕਿਹਨੇ ਕਿਹਦਾ ਖਾਧਾ
ਛਤਰਾਲ ਇੱਥੇ ਹੈ ਜੀ। ਅਸਤਗਫਿਰੁੱਲਾਹ ਅੱਲਾਹੁ ਅਕਬਰ। ਅੱਲਾਹ ਤਾਲਾ ਦੀ ਜ਼ਾਤ ਨੇ ਮਤਲਬ ਕਰਮ ਕੀਤਾ, ਚਲੋ ਅਸੀਂ ਆਪਣੀ ਇਹ ਜਗ੍ਹਾ ਵੀ ਉਹ ਦੇਖ ਲਈ ਆ। ਇਹ ਇਹਨਾਂ ਨੇ ਬੜੇ ਦਰਖਤ ਲਾਏ ਹੋਏ ਆ, ਬਾਗ ਟਾਈਪ ਬਣਾਇਆ, ਅਤੇ ਇਹ ਦੇਖ ਰਹੇ ਹੋ ਬਹੁਤ ਖੂਬਸੂਰਤੀ ਆ। ਇੱਥੇ ਬਹੁਤ ਸਾਰੀਆਂ ਬਕੈਨਾਂ ਉਹ ਨੇ ਜਿਹੜੀਆਂ ਪਾਕਿਸਤਾਨ 'ਚ ਆਈਆਂ ਹੋਈਆਂ ਨੇ, ਜਿਹੜੀਆਂ ਇੱਥੇ ਜ਼ਿਆਦਾ ਲੱਗੀਆਂ ਨਿੰਮਾ ਕਹਿ ਸਕਦੇ ਹਾਂ ਤੁਸੀਂ। ਹਾਂ ਅੱਛਾ, ਇਹ ਇੱਥੇ ਲਾਉਣ ਦਾ ਮਕਸਦ ਵੀ ਇੱਥੇ ਉਹ ਚੱਲ ਜਾਂਦੀ ਹੈ ਜਾਂ ਕੋਈ ਖਾਸ ਵਜ੍ਹਾ ਨਾਲ ਇੱਥੇ ਭੇਜੀ ਗਈ ਜਾਂ ਦਾਤਣ ਬਣ ਜਾਂਦੀ ਹੈ ਉਹਦੀ? ਅੱਛਾ ਅੱਛਾ ਅੱਛਾ, ਇਹ ਜੀ ਹੁਣ ਅਸੀਂ ਟਰਨ ਹੋ ਰਹੇ ਹਾਂ, ਰੋਡ ਮੁੜ ਰਹੇ ਹਾਂ, ਅਤੇ ਇਹ ਆ ਗਿਆ ਜੀ ਇਸ਼ਾਰਾ। ਇਸ਼ਾਰਾ ਕਹਿੰਦੇ ਆ ਇਹ ਇਸ਼ਾਰੇ ਨੂੰ, ਕ੍ਰੋਸ ਰੋਡ ਕਤਰ ਅਲ ਤਰੀਕ ਅਲ ਗਰਜ਼ੀ। ਅੱਛਾ ਜੀ, ਸਾਹਮਣੇ ਇੱਥੋਂ ਜਿਹੜਾ ਫਿਰ ਅਸੀਂ ਜਾਣਾ ਹੈ ਜੀ ਬਾਬੇ ਆਦਮ ਅਲੈ ਸਲਾਮ ਵਾਲੇ ਪਹਾੜ 'ਤੇ, ਜਿੱਥੇ ਕਿ ਉਹਨਾਂ ਦੀ ਪਹਿਲੀ ਮੁਲਾਕਾਤ ਹੋਈ ਸੀ। ਮੈਂ ਤੁਹਾਨੂੰ ਉੱਥੇ ਜਾ ਕੇ ਹੁਣ ਮਜ਼ੀਦ ਦਿਖਾਉਂਦਾ। ਇਹ ਜੀ ਦੋਸਤੋ, ਫਾਈਨਲੀ ਅਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਗਏ ਹਾਂ ਜੀ। ਇਹਨੂੰ ਜਬਲੇ ਰਹਿਮਤ ਕਹਿੰਦੇ ਹਾਂ ਜੀ, ਜਬਲ ਮੈਨਾ ਪਹਾੜ ਅਤੇ ਰਹਿਮਤ ਦਾ ਪਹਾੜ, ਬਲੈਸਿੰਗ ਦਾ ਪਹਾੜ, ਮਤਲਬ ਹਿੱਲ ਆਪਾਂ ਪਹਾੜੀ ਨੂੰ ਕਹਿੰਦੇ ਹਾਂ ਨਾ, ਬਲੈਸਿੰਗ ਹਿੱਲ ਕਹਿ ਸਕਦੇ ਇਹਨੂੰ ਇੰਗਲਿਸ਼ ਦੇ ਵਿੱਚ। ਅਗਰ ਕੋਈ ਦੋਸਤ ਅਦਰ ਕੰਟਰੀ 'ਚੋਂ ਸਾਨੂੰ ਸੁਣ ਰਿਹਾ ਜਿਹਨੂੰ ਪੰਜਾਬੀ ਸਮਝ ਨਹੀਂ ਆਉਂਦੀ, ਲਿਖਿਆ ਇਹਨਾਂ ਨੇ ਉੱਤੇ ਸਾਹਮਣੇ ਲਿਖਿਆ ਨਾ ਬੋਰਡ ਦੇ ਉੱਤੇ। ਹਾਂ, ਇਹ ਸਾਹਮਣੇ ਤੁਸੀਂ ਬੋਰਡ 'ਤੇ ਦੇਖ ਰਹੇ ਹੋ ਜਬਲੇ ਰਹਿਮਤ, ਔਰ ਇੰਨੀ ਕਸੀਰ ਤਾਦਾਦ ਤੋਂ ਲੋਕ ਜਿਹੜੇ ਜ਼ਿਆਰਤ ਕਰਨ ਆਏ ਹੋਏ ਆ, ਔਰ ਪਤਾ ਨਹੀਂ ਕਿੰਨੇ ਕੰਟਰੀਜ਼ ਦੇ ਵਿੱਚੋਂ ਇੱਥੇ ਮੁਸਲਮਾਨ ਇਕੱਠੇ ਹੋ ਰਹੇ ਆ। ਔਰ ਇਹ ਆ ਜੀ ਸਾਹਮਣੇ ਪਹਾੜੀ, ਇਨਸ਼ਾਅੱਲਾ ਹੁਣ ਪਾਰਕਿੰਗ ਕਰਕੇ ਮਜ਼ੀਦ ਜਿਹੜਾ ਹੈ ਤੁਹਾਨੂੰ ਦਿਖਾਉਂਦੇ ਹਾਂ। ਸਾਰੇ ਦੋਸਤਾਂ ਨੂੰ ਲਵ ਯੂ, ਅਤੇ ਜਿਹੜੇ ਜਿਹੜੇ ਦੋਸਤਾਂ ਨੂੰ ਸਾਡੀ ਵੀਡੀਓ ਅੱਛੀ ਲੱਗੇ ਉਹ ਜ਼ਰੂਰ ਜਿਹੜਾ ਨਾ ਚੈਨਲ ਸਬਸਕ੍ਰਾਈਬ ਕਰਨ ਔਰ ਸ਼ੇਅਰ ਕਰਨ, ਤਾਂ ਕਿ ਜਿਹੜੇ ਜਿਹੜੇ ਦੋਸਤ ਇੱਥੇ ਆਉਣਾ ਚਾਹੁੰਦੇ ਨੇ, ਜ਼ਿਆਰਤਾਂ ਕਰਨਾ ਚਾਹੁੰਦੇ ਆ ਜਾਂ ਵਿਜ਼ਿਟ 'ਤੇ ਆਉਣਾ ਚਾਹੁੰਦੇ, ਉਮਰਾਂ 'ਤੇ ਆਉਣਾ ਚਾਹੁੰਦੇ, ਉਹਨਾਂ ਲਈ ਕੋਈ ਤਕਲੀਫ ਨਾ ਹੋਵੇ। ਅਸੀਂ ਕਾਫੀ ਮੁਮਕਿਨ ਕੋਸ਼ਿਸ਼ ਕਰਦੇ ਹਾਂ ਕਿ ਆਸਾਨੀ ਪੈਦਾ ਕਰੀਏ, ਤਾਂ ਕਿ ਆਉਣ ਵਾਲੇ ਦਿਨਾਂ 'ਚ ਤੁਸੀਂ ਵੀਡੀਓ ਦੇਖ ਕੇ ਇੱਥੇ ਪਹੁੰਚ ਸਕੋ। ਇਹ ਤੁਸੀਂ ਦੇਖ ਰਹੇ ਹੋ ਜੀ ਗੱਡੀਆਂ ਆਈਆਂ ਹੋਈਆਂ ਟੂਰ ਵਾਲੀਆਂ, ਜਿਨ੍ਹਾਂ ਦਾ ਮਖਸੂਸ ਟਾਈਮ ਲਈ ਆਉਂਦੇ ਆ। ਹਾਂ, ਸਾਹਮਣੇ ਘਟਾ ਛਾਈ ਹੋਈ ਆ ਨਾ, ਇਸ ਕਰਕੇ ਗਿਆ ਨਾ। ਇਹ ਸਾਹਮਣੇ ਤਾਈਫ ਆ, ਇਸ ਤੋਂ ਤਕਰੀਬਨ 40-50 ਕਿਲੋਮੀਟਰ ਦੀ ਮੁਸਾਫਤ ਆ, ਅਤੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਅੱਛਾ ਹਜ਼ੂਰ, ਇੱਕ ਗੱਲ ਹੈ ਕਿ ਜਦੋਂ ਵੀ ਆਪਾਂ ਕੋਈ ਪਾਕ ਜਗ੍ਹਾ ਜਾਂਦੇ ਹਾਂ ਨਾ, ਮੈਂ ਫੀਲ ਕੀਤਾ ਆ ਕੇ ਇੱਥੇ ਸਾਊਦੀਆ, ਠੰਡੀਆਂ ਹਵਾਵਾਂ ਚੱਲ ਪੈਂਦੀਆਂ ਨੇ, ਯਕੀਨ ਕਰੋ। ਔਰ ਹਾਲਾਂਕਿ ਇੱਥੇ ਦਾ ਮੌਸਮ ਬੜਾ ਹੌਟ ਹੈ, ਸਲਾਮ ਅਲੈਕੁਮ, ਔਰ ਬੜਾ ਸੋਹਣਾ ਇਹ ਸਾਹਮਣੇ ਦੇਖ ਰਹੇ ਤੁਸੀਂ ਪਹਾੜ। ਸਰਕਾਰ ਅੱਜ ਦੇ ਮੌਸਮ ਦੇ ਬਾਰੇ ਕੁਛ ਕਹੋਗੇ? ਚਲੋ ਮਾਸ਼ਾਅੱਲਾ, ਇਹ ਸਾਡਾ ਅਮਰ ਵਾਲਾ ਸਾਹਿਬ ਬੜੇ ਸ਼ਰਮੀਲੇ ਆ, ਥੋੜ੍ਹੀ ਥੋੜ੍ਹੀ ਗੱਲ ਕਰਦੇ ਸਾਡੇ ਨਾਲ, ਜਦੋਂ ਆਫ ਕੈਮਰਾ ਹੋ ਜਾਂਦਾ ਫਿਰ ਬਹੁਤ ਗੱਲਾਂ ਕਰਦੇ ਆ। ਇਹ ਆਈਸਕ੍ਰੀਮ ਦੀ ਅਤੇ ਇਹ ਦੂਸਰੀਆਂ ਚੀਜ਼ਾਂ ਦੀ, ਇਹ ਗੱਡੀ ਦੇ ਵਿੱਚ ਹੀ ਮਤਲਬ ਇਹਨਾਂ ਨੇ ਸਟਾਲ ਲਾਇਆ ਹੋਇਆ, ਆਈਸਕ੍ਰੀਮ ਬਣੀ ਹੋਈ ਆ ਦੇਖ ਰਹੇ ਹੋ ਤੁਸੀਂ। ਲੇਕਿਨ ਕਿਸੇ ਦੋਸਤ ਨੇ ਅਗਰ ਸਾਊਦੀਆ ਆਉਣਾ ਵਾ ਅਤੇ ਆਈਸਕ੍ਰੀਮ ਚੈੱਕ ਕਰਕੇ ਖਾਣੀ ਆ, ਕਿਉਂਕਿ ਅਰਬੀਆਂ ਦੇ ਟੇਸਟ ਜਿਹੜੇ ਆ ਨਾ ਸਮਝ ਤੋਂ ਬਾਲਾਤਾਰ ਆ, ਮੁਖਤਲਿਫ ਆ। ਹਾਂ, ਇਸ ਕਰਕੇ ਫਿਰ ਉਹ ਟੇਸਟ ਜਿਹੜਾ ਨਾ ਕੁਛ ਬ੍ਰੈਂਡ ਦਾ ਤੁਸੀਂ ਜਿਹੜਾ ਯੂਜ਼ ਕਰਿਓ। ਹਾਂ, ਇਹ ਹਾਜੀ ਜਿਹੜੇ ਨੇ ਜ਼ਿਆਰਤ ਕਰਕੇ ਆ ਰਹੇ ਨੇ, ਹੁਣ ਪਤਾ ਨਹੀਂ ਕਿਹੜੇ ਕਿਹੜੇ ਕੰਟਰੀਜ਼ ਦੇ ਵਿੱਚੋਂ ਨੇ। ਇਹ ਸਟਾਲ ਲੱਗੇ ਹੋਏ ਆ ਸਾਹਮਣੇ, ਕੋਈ ਰੁਮਾਲ ਵੇਚ ਰਿਹਾ, ਕੋਈ ਗੋਨ ਵੇਚ ਰਿਹਾ। ਵਾਪਸੀ ਦੇਣਾ ਨਾ ਆਪਾਂ ਕਰਦੇ ਹਾਂ ਮੁਲਾਕਾਤ, ਅਤੇ ਇਹ ਜੀ ਉਹ ਸਾਹਮਣੇ ਪਹਾੜੀ ਹੈ, ਇਸ 'ਤੇ ਅਸੀਂ ਇਨਸ਼ਾਅੱਲਾ ਪਹੁੰਚਦੇ ਹਾਂ। ਸੁਭਾਨ ਅੱਲਾਹ, ਅੱਲਾਹੁ ਅਕਬਰ, ਅੱਲਾਹੁ ਮਸੱਲੇ ਅਲਾ ਸੈਯਦਨਾ ਵ ਮੌਲਾਨਾ ਮੁਹੰਮਦ ਅਲਾ ਅਲੀ ਮੁਹੰਮਦ।
अच्छा ए आ गया गौन है ना सामने। मैं तो कहना वापसी तो देखते हैं ना रश खत्म हो जाए की ख्याल कहने कसाई को पहला गाहक नहीं होना चाहिए दरम्यान तो जाना चाहिए रश मुक जाए कसाई के हाथ में छुरा ही होता ये ना मतलब हालांकि बहस करना डील करना कह लो कि सुनते मुबारक ये लोग गुस्सा करा लग पे ने। मैं लास्ट चला गया इतने जद्दा दो सूट लाए तो वो बंदे ने 5 रुपये बदले इन्नी मतलब की मैं तो सुनना तो थोड़ा जहा बहस करना शुरू कर लग पाया अगो मैं पता कहना यार तू उमरा करना है बहस करना है मतलब वो मेनू कहना भाई लैना तो ठीक है नहीं तो ना सही नहीं नहीं वो यमनी सी बंदा वो यमनी सी ऐ जी इतों हम स्टैप बाय स्टैप असी पहाड़ पर जावे तो इधर भी पहाड़ ने सारा माशाल्लाह देख रहे हो। अच्छा एक होर चीज़ इतने हम टावे टावे चिट्टे कपड़े वाले मतलब नज़र आते हैं ना तोपा वाले तो इतने हज के दौरान की होंदा सीन मतलब उतो ड्रोन तो या जहाज तो कैप्चर किया जाता है सारा चिट्टा चिट्टा पहाड़ काले पहाड़ चिट्टे नजर आने अरफात दे मैदान सही है आ गया जी बाजार से शुमा इस्लामिया अरशा। अच्छा जी जी असि पहली चढ़ाई स्टैप चढ़ रहे हैं उत्ते जाना ना आप इतों मतलब इतों इतों उत्ते गए राइट मतलब जिम्मे गल सुनने जी सामने पहाड़ ने बड़े बड़े तो इतने बथेरे आशकों ने नाम भी लिखे हैं पाकिस्तानी टालते नहीं है ये मैं पाकिस्तानी तां क्या कि कच्ची पक्की उर्दू लिखी है ना सारे लिखते इतने है ना नहीं वैसे यही हकीकत भी है भी मतलब इतने नाम लिखने जोड़ी मिल जाती है हाँ एवं गल ही है सही है जी असं पहाड़ी दादा सफ़र कर चुके हैं लेकिन थोड़ा थले वाली मंजर भी दिखाने से देखो पहाड़ शाम का टाइम हो गया बहुत पुरसकून ठंडिया हवावान चल रही ने और असी थोड़ा जहा हले सफर पहला साहब से मैं सह ही दर्द रहा और असं इस मुकाम पर जाने सामने तो मैं क्या मंजर है सर जी ठंडिया हवावान ना बारिश हो रही हाँ 100% हो रही है क्योंकि काली घटना चाई हुई है सामने अल हदा क्या बात है मतलब जिमें अपने पंजाब दे विच ठंडिया हवा चलदियां उहदे नालों इह ज़्यादा सुकून वाली आ जिमें जिमें एक पहाड़ी इलाके का ना पठान सी उह पंजाब च आ गया उधर ठंड वधी इधर आ गया हुण इधर जदों ठंड वधी ना हवा चली अपने जिवें दसंबर की बारिश तो बाद हवा चलती है वह कह लग्या पठान भी जिहड़ी है ना मतलब साढ़े वाल हवा चलती है वो बहुत सख्त हवा है बहुत ठंडी हवा होती है जो पंजाब वाली हवा लगी ना फिर कहता उधर की हवा बहुत तेज है लेकिन पंजाब की हवा सीना चीरता है पंजाब की हवा जी मतलब सीना चीरती है लेकिन यह हवा भी कंफर्टेबल है सीना ही चीरती है ठंडी हवा है राइट सारा पचली होते हम लेकिन नेरा हो जाना फिर हज़रत आदम अलैहि सलाम दा फर्स्ट मैसेंजर ऑफ अल्लाह है ना इतने जी उन्होंने मिलन होया सी अम्मा हवा नाल मतलब उन्होंने जोड़ी पेयर इतने मिले सी उन्होंने बच्चे भी रहे मतलब जिन्हें भी इतने आए हुए हैं
ਉਹਨਾਂ ਨੂੰ ਸਲੂਟ ਕਰਨ ਸਲਾਮ ਪੜਨ ਤੇ ਇਹ ਵਲੌਗ ਥੋੜਾ ਜਿਹਾ ਤੁਹਾਨੂੰ ਹਾਂ ਇਹ ਸੀ ਉਹ ਮੁਕਾਮ ਜਿੱਥੇ ਲੋਕ ਦੁਆ ਮੰਗਦੇ ਆ ਨਵਾਂ ਮੁੱਲ ਅਦਾ ਕਰਦੇ ਆ ਔਰ ਥੱਲੇ ਸਾਰਾ ਸ਼ਾਹ ਕਾਲਾ ਕੀਤਾ ਸਾਰਾ ਪਾਕਿਸਤਾਨੀਆਂ ਨੇ ਕੀਤਾ ਨਾਮ ਲਿਖ ਲਿਖ ਕੇ ਜੋੜੀਆਂ ਦੇ ਇਹਨਾਂ ਨੂੰ ਛੱਡੋ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਪਹਾੜ ਵੀ ਨਹੀਂ ਛੱਡੇ ਹੋਏ ਦੇਖੋ ਕਿੱਦਾਂ ਸਾਰਾ ਕੁਛ ਲਿਖਿਆ ਹੋਇਆ ਅੱਛਾ ਇਹ ਕਾਫੀ ਲੈਂਗੁਏਜ ਦੇ ਵਿੱਚ ਆ ਪਾਕਿਸਤਾਨੀ ਇਸ ਪੱਥਰ ਇਹਨਾਂ ਪਹਾੜਾਂ ਦੇ ਪਾਕਿਸਤਾਨੀ ਘੱਟ ਆ ਅਸੀਂ ਉਹ ਛੱਲੋ ਆਏ ਆ ਇਹ ਦੇਖ ਰਹੇ ਹੋ ਮਾਸ਼ਾ ਅੱਲਾਹ ਟੋਟਲ ਮੱਕਾ ਹੈ ਸਾਰਾ ਕੁਛ ਮਤਲਬ ਬੀਬੀ ਨੇ ਬੜਾ ਕੁਝ ਕਿਹਾ ਨਸਰੀਨ ਲਿਖਿਆ ਨਸਰੀਨ ਕੈਫ ਯੂਸਫ ਸਾਹਮਣੇ ਲਿਖਿਆ ਜੀ ਚਲੋ ਅੱਲਾਹ ਜੀ ਉਹਨਾਂ ਦੇ ਮਨ ਦੀ ਮੁਰਾਦ ਪੂਰੀ ਕਰੇ ਅਸੀਂ ਵੀ ਦੁਆ ਕਰਦੇ ਹਾਂ ਦੱਸ ਸਕਦੀਆਂ ਮੁਸ਼ਕਲਾਂ ਹੈ ਜੀ ਅੱਜ ਦਾ ਵਲੌਗ ਅੱਜ ਦੀ ਵੀਡੀਓ ਹੁਣ ਮਿਲਦੇ ਹਾਂ ਤੁਹਾਨੂੰ ਨੈਕਸਟ ਟਾਪਿਕ ਦੇ ਨੈਕਸਟ ਵੀਡੀਓ ਦੇ ਨਾਲ ਵਾਲਾ ਸਾਹਿਬ ਸਪੈਸ਼ਲੀ ਥੈਂਕਸ ਯਾਰ ਤੁਸੀਂ ਲੈ ਕੇ ਆਏ ਯਕੀਨ ਕਰੋ ਔਰ ਪਹਾੜਾਂ ਜਾ ਕੇ ਤੁਸੀਂ ਲਾਲ ਲਾਲ ਜ਼ਿਆਦਾ ਹੋ ਗਏ ਹੈ ਲਵ ਯੂ ਸ਼ਰਮੀਲੇ ਬ੍ਰਦਰ ਟਿਕਟੋਕ ਤੇ ਹੈ ਜਿਹੜਾ ਦੇਖਿਆ ਮੈਸੇਜ ਕੀਤਾ ਸਭ ਤੁਸੀਂ ਹੋ ਰਹੇ ਆਏ ਆ ਸਾਡੀ ਜਿਹੜੀ ਆ ਸਾਡੇ ਕੋਲ ਆਓ ਸਾਡੀ ਜਿਹੜੀ ਆ ਦਾਵਤ ਤੁਸੀਂ ਖਾਓ ਤੇ ਅੱਜ ਇਹਨਾਂ ਨਾਲ ਮਿਲ ਕੇ ਖਾਸ ਕਰ ਜਿਹੜਾ ਦਿਲ ਗਾਰਡਨ ਗਾਰਡਨ ਹੋਇਆ ਔਰ ਦੂਸਰੀ ਗੱਲ ਇਹ ਕਹਿੰਦੇ ਸੀ ਆਸਫ ਭਾਈ ਕਿ ਯਾਰ ਪਤਾ ਨਹੀਂ ਮੈਂ ਸੋਚ ਰਹੇ ਸੀ ਇਹਨਾਂ ਨੇ ਆਉਣਾ ਸਾਡੇ ਕੋਲ ਨਹੀਂ ਇਹ ਸਟਾਰ ਬੰਦੇ ਨੇ ਔਰ ਇਹਨਾਂ ਦਾ ਇੱਕ ਨਾਮ ਹੈ ਬ੍ਰਦਰ ਮੈਂ ਆਪਣੇ ਦੋਸਤਾਂ ਨੂੰ ਵੀ ਇਹ ਗੱਲ ਸ਼ੇਅਰ ਕਰ ਦੇਵਾਂ ਕਿ ਮੇਰੀ ਜ਼ਾਤ ਜਿਵੇਂ ਅੰਦਰੋਂ ਉਵੇਂ ਹੀ ਬਾਹਰੋਂ ਅਗਰ ਮੈਂ ਆਪਣੇ ਜਿਹੜੇ ਮੇਰੇ ਵੀਰਾਂ ਦੀ ਕੈਮਰਾ ਮੈਨ ਨੇ ਅਮਰ ਵਾਲਾ ਸਾਹਿਬ ਦੀ ਗੱਲ ਕਰਾਂ ਯਾਰ ਦੀਪ ਭਾਈ ਇਹ ਸੇਮ ਹੀ ਸਿਚੁਏਸ਼ਨ ਸਾਨੂੰ ਇਸੇ ਤਰ੍ਹਾਂ ਹੀ ਮਿਲਿਆ ਲੇਕਿਨ ਇਹਨਾਂ ਦੀਆਂ ਮੁਹਾਬਤਾਂ ਅਸੀਂ ਕੈਚ ਕਰ ਰਹੇ ਹਾਂ ਉਮੀਦ ਨਹੀਂ ਸੀ ਮੈਨੂੰ ਮੈਂ ਕਿਹਾ ਯਾਰ ਪਤਾ ਨਹੀਂ ਨਵੇਂ ਬੰਦੇ ਹਾਂ ਮੈਂ ਪਹਿਲੀ ਦਫ਼ਾ ਕੰਟੈਕਟ ਹੋਇਆ ਵੇ ਲਿਖਿਆ ਮੈਂ ਮਿਹਰਬਾਨੀ ਉਮੀਦ ਦਿੱਤੀ ਹੈ ਤੇ ਆ ਗਏ ਨੇ ਬਹੁਤ ਬਹੁਤ ਮਿਹਰਬਾਨੀ ਸਾਰੇ ਮੁਹੱਬਤਾਂ ਔਰ ਇਹਨਾਂ ਨਾਲ ਆਪਾਂ ਪ੍ਰੋਮਿਸ ਵੀ ਕਰ ਰਹੇ ਹਾਂ ਕਿ ਹੁਣ ਮੈਂ ਮੱਕਾ ਆਲਮ ਦਿਲ ਉਮਰਾ ਕਰ ਲਿਆ ਰਿਆਜ਼ ਜਾਣਾ ਰਿਆਜ਼ ਤੋਂ ਵਾਪਸੀ ਵੀ ਇਹਨਾਂ ਕੋਲ ਆ ਕੇ ਫਿਰ ਕੱਟੀ ਇਨਸ਼ਾਅੱਲਾ ਉਮਰਾ ਕਰਾਂਗੇ ਫਿਰ ਮਜ਼ੀਦ ਵਲੌਗ ਔਰ ਖਾਸ ਕਰ ਗਾਰੇ ਯਾਰ ਗਾਰੇ ਸੌਰ ਦੇ ਵਿੱਚ ਅਸੀਂ ਜਾਣਾ ਹੈ ਵਾਅਦਾ ਕਰ ਲਿਆ ਅਤੇ ਧੋੜ ਦੇਖ ਕੇ ਆਉਣੀ ਹੈ ਕਾਫੀ ਜ਼ਿਆਦਾ ਮਤਲਬ ਪੱਥਰ ਦੇ ਪਕਾ ਦਿੰਦੇ ਨੇ ਲੇਕਿਨ ਇਨਸ਼ਾਅੱਲਾ ਯਾਰ ਨੂੰ ਮਿਲਣ ਵਾਸਤੇ ਜ਼ਰੂਰ ਜਾਂਦੇ ਹਾਂ ਲਵ ਯੂ ਥੈਂਕ ਯੂ ਅਸਲਾਮ ਵਾਲੇਕੁਮ ਦੋਸਤੋ ਚੈੱਕ ਕਰੋ ਸ਼ੌਕ ਉਸਤਾਦ ਜੋਹਰੀ ਸੁਲਤਾਨ ਸਾਹਿਬ ਦੇ ਕਾਲ ਨੋਕੇ ਚਿੱਟੀਆਂ ਅੱਖਾਂ ਦਾ ਕਾਲ ਨੋਕੇ ਕਾਲੀਆਂ ਅੱਖਾਂ ਦਾ ਅਤੇ ਕਾਲ ਨੋਕੇ ਖੱਟੀਆਂ ਅੱਖਾਂ ਦਾ ਸ਼ੌਕ ਪਸੰਦ ਆਵੇ ਦਾਤ ਜ਼ਰੂਰ ਦਿਆ ਕਰੋ ਔਰ ਗੱਲਾਂ ਤਾਂ ਬੜੇ ਲੋਕ ਦੋਸਤ ਕਰਦੇ ਨੇ ਹੇਟਰਸ ਕਰਦੇ ਨੇ ਅਤੇ ਇੱਦਾਂ ਦੀਆਂ ਨਸਲਾਂ ਬਣਾਉਣ ਨੂੰ ਜ਼ਿੰਦਗੀਆਂ ਲੱਗ ਜਾਂਦੀਆਂ ਜ਼ਿੰਦਗੀਆਂ ਫਿਰ ਬਣਦੇ ਆ ਇਹ ਜੀ ਘੋੜੇ ਦਾ ਭਰਾ ਚੈੱਕ ਕਰੋ ਪੱਲੀ ਸਾਫ਼ ਹੋਣਾ ਹੋਇਆ ਕਾਲੀ ਕਿੱਟ ਕਾਲੇ ਕਿੱਟ ਪੰਜੇ ਕਾਲੀ ਕਿੱਟ ਚੁੰਝ ਪੈਨਸਲ ਚੁੰਝ ਅਤੇ ਖੱਟੀ ਅੱਖ ਅਤੇ ਕਾਲੀ ਸ਼ਾਹ ਪਲਕ ਇਸ ਦੀ ਭੈਣ ਨਾਲ ਬੈਠੀ ਹੈ ਸੇਮ ਇਹਨਾਂ ਦਾ ਬਾਪ ਬੈਠਾ ਅਤੇ ਘੋੜਾ ਬ੍ਰੈਂਡ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ ਇਹ ਆ ਗਿਆ ਜੀ ਘੋੜਾ ਇਹ ਜੀ ਘੋੜਾ ਬ੍ਰੈਂਡ ਉਸਤਾਦ ਚੌਧਰੀ ਸੁਲਤਾਨ ਸਾਹਿਬ ਦਾ ਮਾਸ਼ਾਅੱਲਾ ਬੜੇ ਰਿਕਾਰਡ ਇਸ ਦੇ ਨਾਮ ਨੇ ਅਤੇ ਕੋਈ ਇਹਨਾਂ ਦਾ ਰਿਕਾਰਡ ਤੋੜੂਗਾ
लव यू आ सारे दोस्तों का। काफ़ी दोस्त कहते हैं कि घोड़ा फैमिली उस्ताद जी सुल्तान साहब की यह दिखाया है जी घोड़ा फैमिली। यह सारे दे कज़न रिश्तेदार भैन भाई है, चेक करो फिर शो पसंद आवे दाद दरूज दया करो यार, बड़ा अच्छा लगता दोस्त जेड़े आ शौक सहराते पसंद करते उस्ताद का। तो लव यू उन्होंने दोस्तों जेड़े मुहब्बत करते देखो जी, मुहब्बत का जवाब जोड़ा मुहब्बत ना मिलता है तो आप नफरत वाले भी मुहब्बत नहीं देंगे वीर जी। चेक करो फिर, चेक करो फिर कालू का शाह खा।